ਨਹੀਂ ਤੂੰ ਤੈਨੂੰ ਪੂਰਾ ਫਿੱਟ ਕਰਦਾ ਤਾਂ ਤਿੰਨ ਮਹੀਨੇ ਆ ਰੋਕਣਾ ਨੀ ਹੈਗਾ ਬੇਟਾ ਕੀ ਹੋਇਆ ਪੱਧਰ ਵੱਡਿਆ ਕਹਿੰਦੀ ਨੀ ਬੰਦੀ ਤੇਰੇ ਪੱਟਾ ਸੀ ਬੇਟਾ ਤੂੰ ਹੀ ਬਣਾ ਦਿੱਤੀ ਆ ਦੋ ਮੈਂਬਰ ਹੋਰ ਜੁੜ ਗਏ ਨੇ ਸੂਰਜ ਤੇ ਕਰਨ ਕਿੱਦਾਂ ਜਿਮ ਆਏ ਨੇ ਅੱਜ ਆਪਾਂ ਲੱਤਾਂ ਲਾਣੀਆਂ ਦੋ ਮੈਂਬਰ ਹੋ ਜੁੜ ਗਏ ਨੇ ਰੋਜ਼ ਆਇਆ ਕਰਨਾ ਨਾ ਰੋਜ਼ ਆਇਆ ਕਰਨਾ ਬਸ ਉਹ ਸਕੈਡਿਊਲ ਸੇ ਦਾ ਸ਼ੁਰੂ ਕਰਦੇ ਨਾ ਉੱਦਾਂ ਫਿਰੀ ਚ ਮੁੰਡਾ ਪੂਰਾ ਹਨਾ ਤੇ ਤੇ ਕਰਨ ਮੋਰੀ ਤੇ ਆਪਾਂ ਲਾਉਣ ਲੱਗੇ ਅੱਜ ਲੈਗ ਕਹਿੰਦੇ ਲੱਤਾਂ ਨੀ ਕਹਿਣੀਆਂ ਮਾਮਾ ਲੈਗ ਕਹਿਣੀਆਂ ਨੇ ਤੇ ਆਪਾਂ ਲਾਉਣ ਲੱਗੇ ਲੈਗ ਲੈਗ ਕਹਿਣੀ ਆਪਾਂ ਹਨਾ ਆ ਸਾਡਾ ਲੱਗਾ ਪਤਾ ਨੀ ਕੀ ਕਰਨ ਲੱਗਿਆ ਰਾਜਾ ਮੈਂ ਪੂਰੀ ਰੀਲ ਐਕਸਰਸਾਈਜ਼ ਕਰਦਾ ਯਾਰ ਉਧਰ ਆ ਗਿਆ ਸਾਡਾ ਕਰਨ ਬਰਾਬਰ ਇਕੱਠੇ ਲੈ ਕਰੀ ਯਾਰ ਵੇਖੀ ਆਹੋ ਆਹ ਇਹਦੇ ਪੱਟ ਵੀ ਆਹੋ ਸ਼ੀਮ ਦੇ ਬੰਦੀ ਤੇਰੇ ਪੱਟਾ ਸੀ ਬੇਟਾ ਤੂੰ ਹੀ ਬਣਾ ਦਿੱਤੀ ਆ ਹੈ ਮੇਰੀ ਵੀ ਬਣ ਜਾਂਦੀ ਤੂੰ ਪਜਾਮਾ ਪਾਇਆ ਨਾ ਚਲੋ ਮਜ਼ਾ ਆਉਂਦੇ ਨਾ ਇਹਨੂੰ ਇੱਕ ਕੱਲ ਆਵੇ ਨਾ ਰੋਜ਼ ਆ ਨਾ ਹੁਣ ਐਵਰੀ ਡੇ ਤੂੰ ਕਿਹੜਾ ਸ਼ਾਮ ਸਵੇਰੇ ਕੰਮ ਜਾ ਨਹੀਂ ਤੂੰ ਤੈਨੂੰ ਪੂਰਾ ਫਿੱਟ ਕਰਦਾ ਤਾਂ ਤਿੰਨ ਮਹੀਨੇ ਆ ਮਾਮੇ ਨਾਲ ਉੱਧਰ ਉਹ ਲੱਗਾ ਕਰਨ ਕਰਨ ਹੱਥ ਨਾਲ ਲੱਗਾ ਸਾਰਾ ਦੂਜੇ ਹੱਥ ਛੱਡਦੇ ਨਾ ਆਹੋ ਕਿੱਦਾਂ ਵੱਡਿਆ ਫਿਰ ਵੱਡਿਆ ਕਿੱਦਾਂ ਹੌਲੀ ਬਸ ਸਲੋ ਮਾਰੀ ਹੁੰਦੀਆਂ ਰੋਕਣਾ ਨੀ ਹੈਗਾ ਲੱਤਾਂ ਫੋਲਡ ਨੇ ਘਰ ਪੂਰੀਆਂ ਇਹ ਬਸ ਆਹ ਲਾਈ ਜਾ ਬਸ ਉਧਰ ਆਪਣੀ ਮਸ਼ੀਨ ਆ ਰਹੀ ਹੋ ਗਈ ਹੈ ਇੱਕ ਇੱਕ ਹੋ ਗਿਆ ਉਹ ਕਹਿੰਦਾ ਵੀ ਉਹਦੀ ਲੱਤਾਂ ਜੀ ਉਹਨਾਂ ਦੀ ਉਹ ਕਹਿੰਦਾ ਵੀ ਕਿਉਂ ਲੱਤਾਂ ਫਿਰ ਕੰਮ ਸੈੱਟ ਨਾ ਸੂਰਜ ਕਿੱਦਾਂ ਫਿਰ ਮਜ਼ਾ ਆਉਂਦੇ ਆ ਪੂਰੀ ਖਿੱਚ ਪੈਂਦੀ ਕਿ ਨਹੀਂ ਅੱਜ ਲਾਉਂਦੇ ਲੱਤਾਂ ਪੂਰੇ ਠੋਕ ਕੇ ਪਹਿਲਾ ਦਿਨ ਹੀ ਲੱਤਾਂ ਦਾ ਹੈ ਉਹ ਵੱਡਿਆਂ ਨੇ ਕਿਹਾ ਧਾਰ ਕਰੀ ਜਾਂਦਾ ਕਹਿੰਦਾ ਪਾਣੀ ਦੇ ਪੈਸੇ ਆਉਂਦੇ ਵੀ ਦੇਣਾ ਵਾ ਕਿੱਦਾਂ ਵੱਡਾ ਜੇ ਮੈਂ ਫਰਕ ਪੈਂਦੇ ਵੱਡਿਆ ਕਿੱਦਾਂ ਆਪਾਂ ਵੀਰ ਧੋਣ ਨਹੀਂ ਯਾਰ ਅੱਜ ਆ ਧੋਣ ਲੱਗਾ
ਠੀਕ ਹੈ ਪਰ ਫਰਕ ਨਹੀਂ ਪਿਆ। ਹਾਂ ਅੱਜ ਲੇਟ ਹੋ ਗਏ ਥੋੜ੍ਹੀ ਆਪਾਂ ਜਿੰਮ ਤੋਂ, ਕੱਲ੍ਹ ਘੰਟਾ ਵੀ ਲੱਗੇ ਬੜਾ ਹੁੰਦਾ, ਘੰਟਾ ਹੀ ਬੜਾ ਆ ਜਾਵੇ ਭਾਅ, ਇੰਨਾ ਹੀ ਬੜਾ ਹੁੰਦਾ ਭਾਵੇਂ ਜਿੰਮ, ਬਾਕੀ ਕੋਈ ਨਹੀਂ ਬਾਕੀ ਫਰਕ ਪਾ ਲੈਣਾ ਆਪਾਂ। ਵੱਡੇ ਨੂੰ ਅੱਜ ਲਵਾਉਣੇ ਚੈਸਟ, ਲੇਕਿਨ ਵੱਡੇ ਦਾ ਬੈਲੈਂਸ ਸਹੀ ਬਣਦਾ, ਵੱਡੇ ਦਾ ਬੈਲੈਂਸ ਸਹੀ ਬਣਾਉਂਦੇ ਹੋ ਤੂੰ, ਸਹੀ ਲਾਉਂਦੇ ਬਿਲਕੁਲ, ਥੱਲੇ ਜਾਣ ਦਿਓ ਥੋੜ੍ਹਾ, ਥੱਲੇ ਜਾਂਦੇ ਹੋ ਥੋੜ੍ਹਾ, ਥੱਲੇ ਜਾਂਦੇ ਕਰ, ਜਾਂਦੇ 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 ਦੋ ਐਕਸਟਰਾ ਕਰਨੇ ਲਾਸਟ ਦੇ ਸ਼ਾਹ ਲਾਸਟ ਪਿਆ ਪੂਰਾ ਜਿੰਮ ਚ ਅੱਜ ਟਾਈ ਪ੍ਰਧਾਨੇ ਚੰਗਾ ਭਾਰ ਘਟਾਇਆ ਆਪਣਾ, ਆਪਣਾ ਪਹਿਲੇ ਭਾਰ ਘਟਿਆ ਹੈ। ਇਹ ਟੀ ਸ਼ਰਟ ਮਿਲੀ ਮੈਨੂੰ, ਮੈਂ ਪੁਸ਼ਪ ਮਾਰੇ ਸੀ ਉਹ 20 ਪੁਲਅਪਸ ਮਾਰੇ ਸੀ, ਅਤੇ ਫਿਰ ਟੀ ਸ਼ਰਟ ਮਿਲੀ ਸੀ, ਚਲੋ ਵੱਡੇ ਨੂੰ ਟੀ ਸ਼ਰਟ ਘਟਾਉਣੀ ਆਪਾਂ। ਕਿੰਨੇ ਲਾਏ ਹੁਣ? ਹੈਂ ਦੁਪਹਿਰੇ ਬੱਦਲ ਚੰਗਾ ਪਿਆ, ਦੁਪਹਿਰੇ ਗਰਮੀ ਚੰਗੀ ਪਈ ਹੈ ਅਤੇ ਸ਼ਾਮ ਨੂੰ ਬਾਰਿਸ਼ ਲੱਗ ਗਈ ਹੈ, ਅਤੇ ਅਸੀਂ ਹੁਣ ਚੱਲੇ ਹਾਂ ਘਰ, ਜਿੰਮ ਲਈ ਪੱਕਾ ਕਰ ਲਈ ਸੀ ਕੋਈ ਘੰਟਾ ਕੁ, ਅਤੇ ਹੁਣ ਆਪਾਂ ਜਾਂਦੇ ਪਏ ਘਰ। ਚੱਲ ਆ ਜਾ ਫਿਰ, ਬਡੂ ਹੈਗਾ ਓਕੇ, ਤੇ ਵੱਡੇ ਨੂੰ ਯਾਰ ਬ੍ਰਸ਼ ਨਹੀਂ ਪਸੰਦ ਆਉਂਦੇ ਹੈਗੇ। ਹਾਂਜੀ ਦੋਸਤੋ ਕੀ ਹਾਲ ਹੈ? ਸਭ ਠੀਕ ਹੈ, ਅਤੇ ਚੱਲੇ ਹਾਂ ਜਿੰਮ, ਅੱਜ ਲੇਟ ਹੋ ਗਏ ਹਾਂ, ਇੱਕ ਜਦੋਂ ਕੰਮ ਤੋਂ ਆ ਕੇ ਜਿੰਮ ਜਾਣਾ ਬੜਾ ਔਖਾ ਹੋ ਜਾਂਦਾ ਹੈ, ਇੱਕ ਆਪਾਂ ਸੋ ਜਾਂਦੇ ਆ ਕੇ, ਅਤੇ ਹੁਣ ਉੱਠੇ ਹਾਂ ਚਾਹ ਪੀਤੀ ਅਤੇ ਹੁਣ ਚੱਲੇ ਹਾਂ ਜਿੰਮ, ਅਤੇ ਵੱਡਾ ਪਿੱਛੇ ਆਉਂਦਾ ਮਹਾਂ ਠਾਕ ਲਿਆਂਦਾ ਇਹਨੂੰ, ਕਹਿੰਦਾ ਮੈਂ ਨਹੀਂ ਜਾਣਾ ਜਿੰਮ, ਟਾਈਮ 8:30 ਹੋ ਗਈ ਨੇ, ਅਤੇ ਹੁਣ ਚੱਲੇ ਹਾਂ ਜਿੰਮ। ਪਹਿਲਾਂ ਮਨ ਨਹੀਂ ਕਰਦਾ, ਇੱਕ ਨਾ ਬੰਦਾ ਆਲਸੀ ਬੜਾ ਹੋ ਜਾਂਦਾ ਜਦੋਂ ਬੰਦਾ ਕੰਮ ਤੋਂ ਘਰ ਆ ਜਾਏ, ਸਿੱਧਾ ਜਾਂ ਸਿੱਧਾ ਜਿੰਮ ਚੱਲ ਜਾਏ ਫਿਰ ਗੱਲ ਹੋਰ ਹੋ ਜਾਂਦੀ ਹੈ, ਪਰ ਜਦੋਂ ਆਪਾਂ ਕੰਮ ਤੋਂ ਘਰ ਆ ਕੇ ਰੈਸਟ ਕਰ ਲੈਂਦੇ ਨਾ, ਫਿਰ ਬੜਾ ਔਖਾ ਮਨ ਠਾ ਕੇ ਜਿੰਮ ਜਾਣਾ, ਚਲੋ ਉਹ ਮਨ ਬਣਾ ਜਾਂਦਾ ਨਵੇਂ ਜਿੰਮ ਜਾਣ ਦਾ, 5 ਦਿਨ ਪੂਰੀ ਕੋਸ਼ਿਸ਼ ਕਰੀ ਜਿੰਮ ਜਾਣ ਦੀ, ਸ਼ਨੀਵਾਰ ਤੋਂ ਛੁੱਟੀ ਹੋ ਜਾਂਦੀ ਹੈ ਕਿਉਂਕਿ ਸ਼ਨੀਵਾਰ ਇੱਕ ਤਾਂ ਜਿੰਮ 7 ਵਜੇ ਬੰਦ ਹੋ ਜਾਂਦੀ ਹੈ ਅਤੇ ਕੰਮ ਤੋਂ ਆਉਂਦੇ ਆਉਂਦੇ 6 ਵੱਜ ਜਾਂਦੇ ਨੇ, ਅਤੇ ਆ ਜਾਓ ਫਿਰ ਟਰੱਕ ਸਾਡਾ ਰੈਡੀ ਹੈ,